जब सेहत की बात होगी तो पुखराज एलोवेरा से शुरुआत होगी। शुद्ध एलोवेरा से बना पुखराज एलोवेरा जूस जो इम्यूनिटी बढ़ाए और आपको रखे फिट। मिल गया ना अच्छी सेहत का राज पुखराज। स्वागत कर रहे अपने खास प्रोग्राम सैर पंजाब दी दे विच ते आदा जड़ा मेरे शहर का सफर है जी वह है रामपुरा फूल। नाम तो सुने ही होएगा जी। रामपुरा फूल बहुत ही पुराना शहर है बट किड़े तब्दीलियां आई ने की कुछ अपग्रेड किया है शहर ने अपने आप दे विच आओ देखते हैं। नंबर ऑफ स्कूल्स इन पंजाब बट एजुकेशन जिथे बस दिती जाए वो बहुत घट स्कूल ने पंजाब दे विच। इस चीज़ को लेके आज का मेरा सफर से जड़ा कि रामपुरा फूल का ते मैं पहुंच गया सराफ एडुबीकन्स ग्लोबल डिस्कवरी स्कूल जो कि बठिंडा रामपुरा रोड से रामपुरा फूल दे विच है जी। अंदर चल के देखने स्कूल के फैसिलिटीज़ से कि कुछ ज़्यादा अप टू डेट किया हुआ है स्कूल ने अपने आप में। वी ऑल नो कि अज के इस जिंदगी के दौर दे विच किसी को भी टाइम नहीं है बट बहुत ज़्यादा थोड़ा जो टाइम है कि बच्चों स्कूल दे विच छड़न ते वो स्कूल दे विच लैंदे आन दे विच निकल जाता है। इस चीज़ को लेके रामपुरा फूल ने थोड़ा पूरा ध्यान रखा हुआ है जी। ट्रांसपोर्टेशन फैसिलिटी है जी कि इन्होंने वालों प्रोवाइड करवाई गई है जो कि 25 किलोमीटर तक के एरिए तय कर दी है तो 23 बसेज है जो कि टोटली सेफ तो सिक्योर्ड। सो फ्रेंड जिमें कि मेन गेट नू बहुत ज़्यादा सिक्योर रखा गया बिना परमिशन दे तुसी अंदर नहीं जा सकते। इस दे नाल ही कैंपस नू भी बहुत ज़्यादा सिक्योर रखा गया सीसीटीवी कैमरा की मदद दी नाल। सीसीटीवी कैमरा ते एसी दे नाल फुली जी सिक्योर है। इस स्कूल नाल दी नाल जी लैब्स ने हर एक फैसिलिटी जिहड़ी कि एक स्टूडेंट नूं स्कूल दे विच चाहीदी हुंदी है तुहानूं ग्लोबल डिस्कवरी स्कूल दे विच मिलेगी। इस चीज़ नूं लैके जी सब तो पहला शुरू करांगे असीं छोटीआं क्लासेस तों। छोटे छोटे बच्चे की सीख रहे ने क्लासेस दे विच चलो मेरे नाल। छोटी क्लासेस स्मार्ट क्लासरूम नहीं हर एक क्लास ग्लोबल डिस्कवरी स्कूल दी स्मार्ट क्लासरूम दे विच अरेंज की गई है। नाल दी नाल जी तुहानूं एक चीज़ होर दसदा बहुत ही वधिया लैब्स ने इहनां दे कोल। लैब्स से भी दर्शन करना चाहोगे आई मीन लैब्स विच भी जाना चाहोगे स्टूडेंट्स की कुछ कर रहे देखना चाहोगे चलो मेरे नाल। Friends, my name is Harman from grade 9. Today we are doing Newton's third law. Newton's third law states us to every action there is an equal and opposite reactions. That's why our school is better than other schools. We have vast math and science lab. In computer labs we will also do scratch programming and our teachers are very cooperative and helpful. They give us better education. Thank you and have a nice day. Navanjot Kaur and I study in grade 7. Here, every student got the opportunity to exhibit their own talents. Even we are the part of election council. Members are helping and sorting our problems. Ma'am, we also join development and meditation sessions to groom ourselves. And we feel very happy to be the part of GDS. Thank you. Sarabjit Kaur Shram, Principal of Global Discovery School. Our school has started in the year 2015. We provide a quality education to the people. We cater the need of each and every individual.
Our school is a school of tomorrow that provides a roadmap to the students so they can pan out their dreams. Our 19 students participated at zonal and district level in various games like basketball, cricket, football, etc. Our students not only at the state level or zonal level, they achieved various positions at national level also. Our students have participated in English, Computer and the Science Olympiads as well as the NGSE. I'm so happy to share this thing that our children have achieved national positions at national level. They stood first in the Olympiads. We followed the proper schedule of appointment. The teacher has to crack the 4 rounds of various interviews. Then he or she has appointed in a school to serve our students. We are committed ourselves to provide a better and best education in the Rampura. We have a state of an art infrastructure. ਜਿਵੇਂ ਕੁਝ ਸਾਲਾਂ ਵਿੱਚ ਅਸੀਂ ਇਹ ਫੀਲ ਕੀਤਾ ਕਿ ਇਸ ਏਰੀਆ ਵਿੱਚ ਇੱਕ ਅੱਛੇ ਸਕੂਲ ਦੀ ਬਹੁਤ ਨੀਡ ਹੈ ਇੱਥੋਂ ਬਹੁਤ ਬੱਚੇ ਬਠਿੰਡਾ ਪੜ੍ਹਨ ਜਾਂਦੇ ਸੀ ਅਤੇ ਅੱਜ ਦੇ ਯੁੱਗ ਵਿੱਚ ਬਿਨਾਂ ਪੜ੍ਹਾਈ ਤੋਂ ਅੱਗੇ ਕੁਛ ਵੀ ਨਹੀਂ ਹੈ ਇਹ 2015 ਵਿੱਚ ਸਕੂਲ ਸਟਾਰਟ ਹੋਇਆ ਹੁਣ ਅਸੀਂ 20 ਤੋਂ 25 ਕਿਲੋਮੀਟਰ ਤੱਕ ਦਾ ਏਰੀਆ ਕੈਟਰ ਕਰ ਰਹੇ ਹਾਂ ਜਿਸ 'ਚ ਰਾਮਪੁਰਾ ਤਪਾ ਪੁੱਚੋ ਮੌੜ ਭਾਈਰੂਪਾ ਦਾ ਸਾਰਾ ਹੀ ਏਰੀਆ ਵਿੱਚ 30-40-50 ਪਿੰਡ ਕਵਰ ਕਰਦੇ ਹਾਂ ਅਸੀਂ ਸਾਰੇ ਬੈਸਟ ਟਰਾਂਸਪੋਰਟੇਸ਼ਨ ਫੈਸਿਲਿਟੀ ਦਿੱਤੀ ਗਈ ਉਸ ਵਾਸਤੇ ਸਕੂਲ ਨੂੰ ਬੈਸਟ ਇਨਫਰਾਸਟਰਕਚਰ ਇੰਟਰਨੈਸ਼ਨਲ ਲੈਵਲ ਦਾ ਇਨਫਰਾਸਟਰਕਚਰ ਅਤੇ ਇੰਟਰਨੈਸ਼ਨਲ ਲੈਵਲ ਦੀਆਂ ਟੀਚਿੰਗ ਟੈਕਨੀਕਸ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਆਈ ਵਾਂਟ ਟੂ ਵੀ ਮੀ ਮੈਥਰੋਲੋਜੀ 'ਤੇ ਕੰਮ ਕਰਦੇ ਹੋਏ ਹਰ ਬੱਚੇ ਵਿੱਚ ਉਹਦਾ ਹਿਡਨ ਟੈਲੈਂਟ ਡਿਸਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਐਜੂਕੇਸ਼ਨ ਨੂੰ ਇੰਟਰਸਟਿੰਗ ਬਣਾਉਣ ਵਾਸਤੇ ਲਰਨਿੰਗ ਨੂੰ ਇੰਟਰਸਟਿੰਗ ਬਣਾਉਣ ਵਾਸਤੇ 100% ਕਲਾਸਿਸ ਸਮਾਰਟ ਕਲਾਸਿਸ ਦਿੱਤੀਆਂ ਗਈਆਂ ਅਤੇ ਸਾਰੀ ਹੀ ਲਰਨਿੰਗ ਨੂੰ ਬਹੁਤ ਹੀ ਐਕਟੀਵਿਟੀ ਬੇਸਡ ਲਰਨਿੰਗ ਬਣਾ ਕੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ ਇਹ ਸਾਰਾ ਕੁਛ ਅਸੀਂ ਬਹੁਤ ਹੀ ਅਫੋਰਡੇਬਲ ਕੋਸਟ 'ਤੇ ਪ੍ਰੋਵਾਈਡ ਕਰ ਰਹੇ ਹਾਂ ਸੋ ਫਰੈਂਡਸ ਬਿਨਾਂ ਕਿਸੇ ਦੇਰੀ ਤੋਂ ਚੀਜ਼ ਸਨਮਾਨਿਤ ਕਰਦੇ ਹਾਂ ਇਸ ਸਕੂਲ ਨੂੰ ਬੈਸਟ ਸਕੂਲ ਅਵਾਰਡ ਦੇ ਨਾਲ ਅਬਰਾਡ ਜਾਣ ਦਾ ਸੁਪਨਾ ਸਜਾਈ ਬੈਠੀ ਹੋ ਆਲ ਸਕ੍ਰਿਆ ਕਰਨੀ ਪਏਗੀ ਇਸ ਨੂੰ ਲੈ ਕੇ ਜੀ ਮੈਂ ਪਹੁੰਚ ਗਈ ਆਪੋਜ਼ਿਟ PNB ਬੈਂਕ ਬਾਜ਼ਾਰ ਰਾਮਪੁਰਾ ਫੁੱਲ ਦੇ ਦੇ ਟਰੈਕਰਸ ਵਿਖੇ ਜਿੱਥੇ ਆਲਸ ਇਮੀਗ੍ਰੇਸ਼ਨ ਦੀਆਂ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ ਸਾਲ ਸੇ ਇਮੀਗ੍ਰੇਸ਼ਨ ਪਾਰਟਸ ਨੂੰ ਬਿਲਕੁਲ ਡਿਫਰੈਂਟ ਪਾਰਟਸ ਦੇ ਵਿੱਚ ਰੱਖਿਆ ਗਿਆ ਬਿਲਕੁਲ ਡਿਫਰੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਲਸੀ ਟ੍ਰੇਨਿੰਗ ਲੈਣੀ ਹੈ ਤਾਂ ਸਭ ਤੋਂ ਪਹਿਲਾਂ ਕਾਉਂਸਲਿੰਗ ਤੁਹਾਡੀ ਇੱਥੇ ਹੋਏਗੀ ਉਸ ਤੋਂ ਬਾਅਦ ਟ੍ਰੇਨਿੰਗ ਸੈਕਸ਼ਨ ਅੰਦਰ ਹੈ ਜੀ ਸਭ ਤੋਂ ਪਹਿਲਾਂ ਐਜੂਕੇਸ਼ਨ ਸਿਸਟਮ ਯਾਨੀ ਕਿ ਆਲਸ ਦੀ ਕੋਚਿੰਗ ਦੇ ਚੱਲਦੇ ਹਾਂ ਉਸ ਤੋਂ ਬਾਅਦ ਇਮੀਗ੍ਰੇਸ਼ਨ ਡਿਪਾਰਟਮੈਂਟ 'ਚ ਕੀ ਕੁਝ ਖਾਸ ਹੈ ਤੁਹਾਨੂੰ ਦਿਖਾਵਾਂਗੇ ਜਦੋਂ ਇੱਕ ਆਲਸ ਇੰਸਟੀਟਿਊਟ ਦੇ ਵਿੱਚ ਸਟੂਡੈਂਟ ਟ੍ਰੇਨਿੰਗ ਲੈਂਦਾ ਹੁੰਦਾ ਉਹੀ ਬਿਹਤਰ ਜਾਣਕਾਰੀ ਦੇ ਪਾਉਂਦਾ ਜੀ ਉਸਦੇ ਬਾਰੇ ਕਿ ਕਿਹੋ ਜਿਹਾ ਫੈਸਿਲਿਟੀਜ਼ ਉਹਨੂੰ ਮਿਲ ਰਹੀਆਂ ਨੇ ਅਤੇ ਕਿੰਨਾ ਕੁ ਜ਼ਿਆਦਾ ਸੇਫ ਅਤੇ ਸਿਕਿਓਰ ਹੈ ਉਸ ਆਲਸ ਇੰਸਟੀਟਿਊਟ ਦੇ ਵਿੱਚ ਅਤੇ ਟੀਚਰਸ ਕਿਹੋ ਜਿਹੇ ਨੇ ਇਸ ਤਰ੍ਹਾਂ ਦੇ ਬਹੁਤ ਸਾਰੇ ਕੁਸ਼ਚਨ ਹੈ ਜਿਹੜੇ ਕਿ ਮੇਰੇ ਮਾਇੰਡ ਦੇ ਵਿੱਚ ਆਉਂਦੇ ਨੇ ਅਤੇ ਆਂਸਰ ਜਾਣ ਲਈ ਮੈਂ ਹਮੇਸ਼ਾ ਸਟੂਡੈਂਟਸ ਦੇ ਨਾਲ ਜੋੜਦੇ ਹਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਜੀ ਇੱਥੇ ਵੀ ਸਟੂਡੈਂਟ ਨਾਲ ਕਰਦੇ ਹਾਂ ਗੱਲਬਾਤ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਨਾਮ ਕੁਲਵਿੰਦਰ ਓਕੇ ਕੁਲਵਿੰਦਰ ਜੀ ਮੇਰਾ ਸਭ ਤੋਂ ਪਹਿਲਾ ਕੁਸ਼ਚਨ ਇਹੀ ਹੈ ਕਿ ਬਹੁਤ ਸਾਰੇ ਇੰਸਟੀਟਿਊਟ ਹੈ ਇੱਥੇ ਤੁਸੀਂ ਇਸ ਨੂੰ ਚੂਜ਼ ਕੀਤਾ ਕੀ ਰੀਜ਼ਨ ਹੈ ਫਸਟਲੀ ਮੈਮ ਮੇਰੇ ਹੋਮ ਟਾਊਨ ਦੇ ਬਹੁਤ ਨੇੜੇ ਹੈ ਅਤੇ ਇੱਥੋਂ ਦਾ ਸਟਾਫ ਵੀ ਬਹੁਤ ਕੋਆਪਰੇਟਿਵ ਹੈ ਅਤੇ ਹਰ ਇੱਕ ਕੁਐਸਚਨ ਨੂੰ ਬਹੁਤ ਹੀ ਚੰਗੀ ਤਰ੍ਹਾਂ ਸਮਝਾਉਂਦੇ ਆ ਅਤੇ ਇਸ ਲਈ ਮੈਨੂੰ ਚੁਣਿਆ ਓਕੇ ਮੈਮ ਜੇ ਮੈਂ ਫੈਸਿਲਿਟੀਜ਼ ਦੀ ਗੱਲ ਕਰਾਂ ਬੇਸਿਕਲੀ ਕਿਹੜੀਆਂ ਫੈਸਿਲਿਟੀਜ਼ ਤੋਂ ਤੁਸੀਂ ਪ੍ਰਭਾਵਿਤ ਹੋ ਬਹੁਤ ਸਾਰੀਆਂ ਫੈਸਿਲਿਟੀਜ਼ ਪ੍ਰਭਾਵਿਤ ਕਰਦੀਆਂ ਸਾਰੇ ਸਟੂਡੈਂਟਸ ਨੂੰ ਫਸਟਲੀ ਰੀਡਿੰਗ ਡਿਸਕਸ਼ਨਸ ਇਹ ਬਹੁਤ ਹੀ ਚੰਗੀ ਤਰ੍ਹਾਂ ਕਰਵਾਉਂਦੇ ਆ ਕਿਸੇ ਵੀ ਕੁਐਸਚਨ ਦਾ ਸਾਨੂੰ ਨਹੀਂ ਪਤਾ ਲੱਗਦਾ ਤਾਂ ਅਸੀਂ ਕਿੰਨੀ ਵਾਰ ਵੀ ਪੁੱਛੀਏ ਤਾਂ ਟੀਚਰ ਸਾਡੇ 'ਤੇ ਖਿੱਚਦੇ ਜਮ੍ਹਾਂ ਨਹੀਂ ਪੂਰੀ ਚੰਗੀ ਤਰ੍ਹਾਂ ਸਾਨੂੰ ਦੱਸਦੀ ਲੈ ਜੀ ਬਹੁਤ ਹੀ ਜ਼ਿਆਦਾ ਫਰੈਂਡਲੀ ਸਟਾਫ ਹੈ ਜੀ ਇੱਥੋਂ ਦੇ ਸਟੂਡੈਂਟਸ ਦਾ ਇਹ ਕਹਿਣਾ ਬਟ ਟੋਟਲੀ ਐਕਸਪੀਰੀਅੰਸ ਉਹਨਾਂ ਦਾ ਕਿਵੇਂ ਦਾ ਜੀ ਤੁਸੀਂ ਦੱਸ ਸਕਦੇ ਹੋ ਦ ਸਟਾਫ ਇਜ਼ ਕੁਆਈਟ ਕੋਆਪਰੇਟਿਵ ਐਂਡ ਇਟ ਪ੍ਰੋਵਾਈਡਸ ਆਲਸੋ ਐਕਸਟਰਾ ਕਲਾਸਿਸ ਐਂਡ ਮਾਈ ਐਕਸਪੀਰੀਅੰਸ ਵਾਟ ਅਬਾਊਟ ਦ ਫੀਸ ਸਟਰਕਚਰ ਇਟਸ ਅਫੋਰਡੇਬਲ ਯਾਨੀ ਕਿ ਮਿਡਲ ਕਲਾਸ ਦਾ ਜਿਹੜਾ ਸਟੂਡੈਂਟ ਆ ਉਹ ਇੱਥੇ ਫੀਸ ਦੇ ਕੇ ਆਪਣੀ ਸਟੱਡੀ ਕੰਟੀਨਿਊ ਕਰ ਸਕਦਾ ਕਿ ਨਹੀਂ ਫੀਸ ਸਟਰਕਚਰ ਤਾਂ ਬਹੁਤ ਅਫੋਰਡੇਬਲ ਹੈ ਕੋਈ ਵੀ
ਕੋਈ ਵੀ ਮਿਡਲ ਕਲਾਸ ਫੈਮਿਲੀ 'ਚੋਂ ਅਫੋਰਡ ਕਰ ਸਕਦਾ ਇਸ ਇੰਸਟੀਟਿਊਟ ਨੂੰ। ਕਿਹੜੇ ਮੋਡਿਊਲ 'ਚ ਸਭ ਤੋਂ ਜ਼ਿਆਦਾ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਪ੍ਰੋਬਲਮ ਆਉਂਦੀ ਹੈ, ਬਟ ਸਟਾਫ ਹਮੇਸ਼ਾ ਤੁਹਾਡੀ ਪ੍ਰੋਬਲਮ ਸੋਲਟ ਆਊਟ ਕਰਦਾ ਹੈ? ਮੈਨੂੰ ਸਭ ਤੋਂ ਔਖਾ ਹੀ ਮੋਡਿਊਲ ਲੱਗਦਾ ਰੀਡਿੰਗ ਦਾ, ਉਹ ਵੈਰੀ ਟਫ ਹੈ। ਉਹ 'ਚੋਂ ਮੇਰੇ 6 ਬੈਂਡ ਆ ਰਿਹਾ, ਪਰ ਮੈਂ ਇਹਨੂੰ ਇੰਪਰੂਵਮੈਂਟ ਕਰ ਰਿਹਾ ਟੀਚਰਸ ਦਾ। ਹਾਲੇ ਵੀ ਤੁਹਾਨੂੰ 6 ਬੈਂਡ ਘੱਟ ਲੱਗਦੇ ਹੈ? ਹਾਂਜੀ। ਕਿੰਨੇ ਬੈਂਡ ਲੈਣਾ ਚਾਹੁੰਦੇ ਹੋ? ਮੈਮ 7 ਪਲੱਸ। ਕਿਹੜੀ ਕੰਟਰੀ ਜਾਣਾ ਚਾਹੁੰਦੇ ਹੋ? ਕੈਨੇਡਾ। ਓਕੇ, ਕੈਨੇਡਾ ਜਾਣਾ ਚਾਹੁੰਦੇ ਹੋ ਤੇ ਜਦੋਂ ਤੁਸੀਂ ਦਾ ਚੈੱਕ ਸੋ ਆਲਸ ਇੰਸਟੀਟਿਊਟ ਦੀ ਕੋਚਿੰਗ ਲੈ ਲਓਗੇ, ਆਲਸ ਐਗਜ਼ਾਮ ਕਲੀਅਰ ਕਰ ਲਓਗੇ, ਕੈਨੇਡਾ ਦੀ ਫਾਈਲਿੰਗ ਕਿੱਥੋਂ ਕਰੋਗੇ? ਟਰੈਕਟਰ ਗਾਰੰਟੀ। ਕਿੰਨਾ ਕੁ ਜ਼ਿਆਦਾ ਟਰਸਟ ਹੈ ਕਿ ਤੁਹਾਡੀ ਫਾਈਲਿੰਗ ਸਹੀ ਕੀਤੀ ਜਾਏਗੀ? ਬਹੁਤ ਜ਼ਿਆਦਾ ਟਰਸਟ ਹੈ, ਜਿਹੜੇ ਇੱਥੋਂ ਦੇ ਓਨਰ ਉਹ ਵੀ ਰਾਮਪੁਰਾ ਦੇ ਅਤੇ ਉਹਨਾਂ ਨਾਲ ਫਰੈਂਡਲੀ ਸਰਕਲ ਵੀ ਹੈ ਅਤੇ ਉਹ ਵੈਰੀ ਟਰਸਟੇਬਲ ਹੈ। ਸੋ ਫਰੈਂਡਸ, ਬਿਨਾਂ ਕਿਸੇ ਦੇਰੀ ਤੋਂ ਜੀ ਜੁੜਨ ਲੱਗੀ ਹਾਂ ਮੈਂ ਜੀ ਇੱਥੋਂ ਦੇ ਮੈਨੇਜਿੰਗ ਡਾਇਰੈਕਟਰ ਰਾਜਦੀਪ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਸਰ। ਸਰ, ਰੀਸੈਂਟਲੀ ਦ ਟਰੈਕਰਸ ਨੂੰ ਇੰਡੀਆ ਬਿਜ਼ਨਸ ਅਵਾਰਡ, ਯਾਨੀ ਕਿ ਬੈਸਟ ਓਵਰਸੀਜ਼ ਅਵਾਰਡ ਦੇ ਨਾਲ ਅਤੇ ਚੰਡੀਗੜ੍ਹ ਦੇ ਮੇਅਰ ਵੱਲੋਂ ਵੀ ਬੈਸਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ, ਉਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਬਹੁਤ ਖੁਸ਼ੀ ਦੀ ਗੱਲ ਹੈ ਜੀ, ਕਿਉਂਕਿ ਪਿਛਲੇ ਲਾਸਟ 10 ਸਾਲਾਂ ਤੋਂ ਦ ਟਰੈਕਰਸ ਚੱਲ ਰਿਹਾ ਹੈਗਾ। ਹਾਲਾਂਕਿ ਰਾਮਪੁਰਾ ਫੂਲ 'ਚ ਅਸੀਂ ਪਿਛਲੇ 2 ਸਾਲ ਤੋਂ ਹੀ ਖੋਲ੍ਹਿਆ ਹੈਗਾ ਅਤੇ ਲਗਭਗ ਅਸੀਂ 6500 ਤੋਂ 7000 ਵੀਜ਼ਾ ਲਵਾ ਚੁੱਕੇ ਹਾਂਗੇ ਆਸਟ੍ਰੇਲੀਆ, ਕੈਨੇਡਾ, ਇੰਗਲੈਂਡ। ਹੁਣ ਅੱਜ ਕੱਲ੍ਹ ਕੈਨੇਡਾ ਜ਼ਿਆਦਾ ਚੱਲ ਰਿਹਾ ਹੈਗਾ ਅਤੇ ਅਵਾਰਡ ਮਿਲਣਾ ਇੱਕ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਸਾਡੇ ਸਟੂਡੈਂਟਸ ਸੈਟਿਸਫਾਈਡ ਨੇ ਸਾਡੇ ਤੋਂ। ਸਰ, ਰੀਸੈਂਟਲੀ ਤੁਸੀਂ ਹੁਣੇ ਕਿਹਾ ਕਿ ਮਤਲਬ ਬਹੁਤ ਘੱਟ ਸਮਾਂ ਹੋ ਗਿਆ ਦ ਟਰੈਕਰਸ ਨੂੰ ਰਾਮਪੁਰਾ ਫੂਲ ਦੇ ਵਿੱਚ ਖੁੱਲ੍ਹੇ ਹੋਏ, ਇੰਨੇ ਘੱਟ ਸਮੇਂ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਉਣਾ, ਇਟਸ ਮਤਲਬ ਬਿਗ ਓਪਰਚੁਨਿਟੀ, ਬਿਗ ਡੀਲ ਹੈ, ਉਹ ਚੀਜ਼ ਨੂੰ ਕਿਵੇਂ ਤੁਸੀਂ ਗ੍ਰੈਪ ਆਊਟ ਕੀਤਾ? ਐਕਚੁਲੀ ਸਾਡਾ ਪਹਿਲੀ ਗੱਲ ਤਾਂ ਸਟਾਫ ਦਾ ਬਹੁਤ ਯੋਗਦਾਨ ਹੈ, ਮੇਰੇ ਟੀਚਰਸ ਬਹੁਤ ਵਧੀਆ ਨੇ ਅਤੇ ਸਾਡੇ ਸਟੂਡੈਂਟਸ ਉਹਨਾਂ ਤੋਂ ਸੈਟਿਸਫਾਈਡ ਨੇ। ਕੋਈ ਵੀ ਸਟੂਡੈਂਟ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਉਹਨੂੰ ਸੋਲਟ ਆਊਟ ਕਰਦੇ ਹਾਂ। ਸਰ, ਤੁਸੀਂ ਆਲਸ ਦੀ ਟ੍ਰੇਨਿੰਗ ਦੇ ਰਹੇ ਹੋ, ਆਲਸ ਇੰਸਟੀਟਿਊਟ ਨਾਲੋਂ ਆਪਣੇ ਇੰਸਟੀਟਿਊਟ ਨੂੰ ਤੁਸੀਂ ਵੱਖ ਕਿਵੇਂ ਮੰਨਦੇ ਹੋ ਕਿ ਕਿਉਂ ਇੱਕ ਸਟੂਡੈਂਟਸ ਨੂੰ ਦ ਟਰੈਕਰਸ ਜੁਆਇਨ ਕਰਨਾ ਚਾਹੀਦਾ ਹੈ? ਕਿਉਂਕਿ ਅਸੀਂ ਇੰਡੀਵਿਜੁਅਲ ਸਟੂਡੈਂਟ 'ਤੇ ਧਿਆਨ ਦਿੰਦੇ ਹਾਂ, ਕੋਈ ਵੀ ਵੀਕ ਸਟੂਡੈਂਟ ਹੈ ਅਸੀਂ ਉਹਨੂੰ ਪਿੱਛੇ ਨਹੀਂ ਛੱਡਦੇ ਕਿ ਸਾਡਾ ਰਿਜ਼ਲਟ ਵਧੀਆ ਸਟੂਡੈਂਟ ਸੀ, ਸਾਨੂੰ ਵਧੀਆ ਰਿਜ਼ਲਟ ਦੇਣਗੇ। ਅਸੀਂ ਵੀਕ ਸਟੂਡੈਂਟਸ 'ਤੇ ਵੀ ਪ੍ਰੋਪਰ ਧਿਆਨ ਦਿੰਦੇ ਹਾਂ ਅਤੇ ਹਰ ਬੱਚੇ ਦਾ ਅਸੀਂ ਇੰਡੀਵਿਜੁਅਲੀ ਧਿਆਨ। ਇਮੀਗ੍ਰੇਸ਼ਨ ਨੂੰ ਲੈ ਕੇ ਵੀ ਰਾਜਦੀਪ ਜੀ ਦ ਟਰੈਕਰਸ ਡੀਲ ਕਰਦਾ, ਕਿਹੜੀ ਕਿਹੜੀ ਕੰਟਰੀ ਦੇ ਨਾਲ ਡੀਲ ਕਰਦਾ ਅਤੇ ਕਿਹੜੇ ਕਿਹੜੇ ਵੀਜ਼ਾਸ ਲਗਵਾਉਂਦਾ? ਅਸੀਂ ਮੇਨ ਸਟੱਡੀ ਵੀਜ਼ਾ ਹੀ ਕਰਦੇ ਹਾਂ ਅਤੇ ਕੰਟਰੀਜ਼ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਨਾਲ ਅਸੀਂ ਡੀਲ ਕਰਦੇ ਹਾਂ ਜ਼ਿਆਦਾਤਰ। ਸਰ, ਜਿਵੇਂ ਰੂਲਸ ਐਂਡ ਰੈਗੂਲੇਸ਼ਨ ਦੀ ਗੱਲ ਕਰਾਂ ਤਾਂ ਕਿਵੇਂ ਖੁਦ ਨੂੰ ਅਪ ਟੂ ਡੇਟ ਰੱਖਦੇ ਹੋ ਚੀਜ਼ਾਂ ਨੂੰ ਲੈ ਕੇ? ਐਕਚੁਲੀ ਦ ਟਰੈਕਰਸ ਦੀਆਂ 8-10 ਬ੍ਰਾਂਚਿਸ ਨੇ, ਸਾਡਾ ਹੈੱਡ ਆਫਿਸ ਮਲੇਰਕੋਟਲੇ ਆ ਅਤੇ ਸਾਡੇ ਐਮ ਡੀ ਅਚਿੰਤ ਗੋਇਲ ਨੇ, ਉਹ ਸਾਨੂੰ ਟਾਈਮ ਟੂ ਟਾਈਮ ਅਪ ਟੂ ਡੇਟ ਰੱਖਦੇ ਨੇ ਕਿ ਸਰ ਜੋ ਵੀ ਰੂਲਸ ਐਂਡ ਰੈਗੂਲੇਸ਼ਨ ਚੇਂਜ ਹੁੰਦੇ ਆ, ਜਿਵੇਂ ਹੁਣ ਨਵਾਂ ਐਸ ਡੀ ਐਸ ਰੂਲ ਆਇਆ ਹੈਗਾ ਕੈਨੇਡਾ ਦਾ, ਉਹਦੇ ਨਾਲ ਜੋ ਵੀ ਹੁੰਦਾ ਅਪਡੇਟ ਸਾਨੂੰ ਅਪਡੇਟ ਕਰਦੇ। ਸੋ ਸਰ, ਐਟ ਦੀ ਐਂਡ ਆਫ ਦੀ ਪ੍ਰੋਗਰਾਮ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਫਰੈਂਡਸ ਨੂੰ? ਮੇਰਾ ਇਹ ਮੈਸੇਜ ਹੈ ਕਿ ਸਟੂਡੈਂਟਸ ਹੋਰ ਗੱਲਾਂ 'ਚ ਧਿਆਨ ਛੱਡ ਕੇ ਆਪਦੀ ਐਜੂਕੇਸ਼ਨ ਵੱਲ ਵੱਧ ਧਿਆਨ ਦੇਣ ਅਤੇ ਆਪਣਾ ਜਿਹੜੇ ਬਾਹਰ ਜਾਣ ਦੇ ਚਾਹਵਾਨ ਹੈ ਉਹ ਦ ਟਰੈਕਰਸ ਦੇ ਆ ਕੇ ਆਪਣਾ ਆਈਲੈਟ ਦੀਆਂ ਕਲਾਸਿਸ ਜੁਆਇਨ ਕਰ ਸਕਣ। ਸੁਦੇਸ਼ ਕੋ, ਮੋਰ ਇਨਕੁਆਇਰੀ ਦੇ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਜੇਕਰ ਤੁਸੀਂ ਰਾਮਪੁਰਾ ਫੂਲ ਦੇ ਵਿੱਚ ਮਤਲਬ ਬੈਸਟ ਆਰਟਸ ਇੰਸਟੀਟਿਊਟ ਦੀ ਪਾਲ ਦੇ ਵਿੱਚ ਹੋ ਤਾਂ ਮੇਰਾ ਵਾਅਦਾ ਤੁਹਾਨੂੰ ਦ ਟਰੈਕਰਸ ਆ ਜਾਣਾ ਚਾਹੀਦਾ ਹੈ। ਜੀ ਹਾਂ, ਇਮੀਗ੍ਰੇਸ਼ਨ ਰਿਲੇਟਡ ਸਰਵਿਸ ਨੂੰ ਲੈ ਕੇ ਵੀ ਡੀਲ ਕਰਦਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਕਿਤੇ ਵੀ ਜਾਣਾ ਹੋਵੇ ਸਟੱਡੀ ਵੀਜ਼ਾ ਅਤੇ ਵਿਜ਼ਟਰ ਵੀਜ਼ਾ ਦੇ ਲਈ ਟਰੈਕਰ ਤੁਹਾਨੂੰ ਬੈਸਟ ਫੈਸਿਲਿਟੀਜ਼ ਅਤੇ ਬੈਸਟ ਸੁਵਿਧਾਵਾਂ ਦਿੰਦਾ। ਜੀ, ਹੇਠ ਲਿਖੇ ਨੰਬਰ ਤੋਂ ਹੁਣੇ ਕਾਲ ਕਰੋ ਅਤੇ ਮੈਂ ਸਨਮਾਨਿਤ ਕਰਨ ਲੱਗਿਆ ਇਹਨਾਂ ਨੂੰ ਬੈਸਟ ਅਵਾਰਡ ਦੇ ਨਾਲ। ਕੀ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ? ਕੀ ਤੁਸੀਂ ਮੋਟਾਪੇ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਮਿਲੋ ਸਿੰਗਲਾ ਸਲਿਮਿੰਗ ਕਲੀਨਿਕ, ਵਿਦਾਊਟ ਐਕਸਰਸਾਈਜ਼, ਵਿਦਾਊਟ ਮੈਡੀਸਿਨ, ਵਿਦਾਊਟ ਐਨੀ ਸਾਈਡ ਇਫੈਕਟਸ। ਇੱਕ ਮਹੀਨੇ ਵਿੱਚ 5-12 ਕਿਲੋ ਘਟਾਓ ਅਤੇ ਮੋਟਾਪੇ ਤੋਂ ਛੁਟਕਾਰਾ ਪਾਓ। ਇਹ ਕਲੀਨਿਕ ਹੁਣ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਉਪਲਬਧ ਹੈ। ਸਿੰਗਲਾ ਸਲਿਮਿੰਗ ਕਲੀਨਿਕ। ਅੰਗਰੇਜ਼ੀ ਅਖਬਾਰ ਨੂੰ ਦੇਖ ਕੇ ਵੀ ਲੱਗਦਾ ਸੀ ਡਰ, ਪਰ ਹੁਣ ਤਾਂ ਆਪਾਂ ਪੜ੍ਹੀਦਾ ਅੰਗਰੇਜ਼ੀ ਅਖਬਾਰ ਨਜ਼ਾਰੇ ਨਾਲ, ਕਿਉਂਕਿ ਬ੍ਰਿਲਜ ਐਕਸਪ੍ਰੈਸ ਨੇ ਬਣਾ ਦਿੱਤਾ ਅੰਗਰੇਜ਼ੀ ਅਖਬਾਰ ਨੂੰ ਪੜ੍ਹਨਾ ਬਹੁਤ ਹੀ ਆਸਾਨ। ਬ੍ਰਿਲਜ ਐਕਸਪ੍ਰੈਸ ਦੁਨੀਆ ਦਾ ਪਹਿਲਾ ਐਸਾ ਅਖਬਾਰ ਜਿਸ ਵਿੱਚ ਹਰੇਕ ਖਬਰ ਦੇ ਨਾਲ ਛਪਦੀ ਹੈ ਉਸਦੀ ਹਿੰਦੀ ਟ੍ਰਾਂਸਲੇਸ਼ਨ। ਬ੍ਰਿਲਜ ਐਕਸਪ੍ਰੈਸ, ਪੜ੍ਹੋ ਅੰਗਰੇਜ਼ੀ ਖਬਰਾਂ ਹਿੰਦੀ ਟ੍ਰਾਂਸਲੇਸ਼ਨ ਦੇ ਨਾਲ।
ਪਹੁੰਚੀਆਂ ਜੀ ਨੀਅਰ ਸਟਾਰ ਰਿਜ਼ੋਰਟ ਰਾਮਪੁਰਾ ਫੂਲ ਦੇ ਮੁਸਕਾਰ ਫਰਨੀਚਰ ਗੈਲਰੀ ਦੇ ਵਿੱਚ, ਜਿੱਥੇ ਵੁੱਡ ਅਤੇ ਸਟੀਲ ਹਰੇਕ ਤਰ੍ਹਾਂ ਦੇ ਫਰਨੀਚਰ ਨੂੰ ਲੈ ਕੇ ਡੀਲ ਕੀਤਾ ਜਾਂਦਾ। ਬਹੁਤ ਹੀ ਖਾਸ ਆਈਟਮਾਂ ਨੇ ਇਹਨਾਂ ਦੇ ਕੋਲ, ਬੈੱਡ, ਸੋਫਾ, ਅਲਮਾਰੀ, ਈਵਨ ਕਿ ਸਟੈਂਡਿੰਗ ਦੇ ਵਿੱਚ ਵੀ ਬਹੁਤ ਸਾਰੀਆਂ ਆਈਟਮਸ ਨੇ, ਕੈਬਿਨਸ ਨੇ। ਅੰਦਰ ਚ ਚੱਲ ਕੇ ਦੇਖਾਂਗੇ ਜੀ ਤੁਹਾਨੂੰ ਕੀ ਪਸੰਦ ਆਉਂਦਾ। ਬਹੁਤ ਹੀ ਵਾਈਡ ਰੇਂਜ ਦਾ ਫਰਨੀਚਰ ਇਹਨਾਂ ਨੇ ਤੁਹਾਨੂੰ ਇੰਟਰੋਡਿਊਸ ਕਰਵਾਇਆ ਰਾਮਪੁਰਾ ਫੂਲ ਦੇ ਵਿੱਚ। ਮੈਨੂੰ ਲੱਗਦਾ ਫਰਨੀਚਰ ਦੀ ਬਹੁਤ ਹੀ ਬਿਹਤਰੀਨ ਗੈਲਰੀ ਹੈ, ਜਿੱਥੇ ਤੁਹਾਨੂੰ ਡਾਇਨਿੰਗ ਟੇਬਲਸ, ਬੈਡਸ, ਅਲਮੀਰਾਸ, ਚੇਅਰਸ, ਟੇਬਲਸ, ਕੈਬਿਨਸ, ਈਵਨ ਕਿ ਬੱਚਿਆਂ ਨਾਲ ਰਿਲੇਟਡ ਬਹੁਤ ਹੀ ਸਾਰਾ ਫਰਨੀਚਰ ਦਾ ਸਮਾਨ ਹੈ ਜਿਹੜਾ ਕਿ ਇੱਥੇ ਮਿਲੇਗਾ। ਸੋ ਦੇਰ ਕਿਸ ਗੱਲ ਦੀ, ਹੇਠ ਲਿਖੇ ਨੰਬਰਾਂ 'ਤੇ ਕਾਲ ਕਰੋ ਅਤੇ ਹੁਣੇ ਵਜੋ ਮਸਕਾਨ ਫਰਨੀਚਰ ਗੈਲਰੀ। ਨਵਾਂ ਨਵਾਂ ਆਫਿਸ ਖੋਲਿਆ ਹੋਵੇ ਜੀ, ਆਫਿਸ ਦੇ ਵਿੱਚ ਚੇਅਰਸ ਦੀ ਲੋੜ ਤਾਂ ਪੈਂਦੀ ਹੈ ਜੀ। ਕਿਸੇ ਇੰਸਟੀਟਿਊਟ ਖੋਲਿਆ ਹੋਵੇ, ਬੱਚਿਆਂ ਨੂੰ ਸਟੱਡੀ ਦੇਣੀ ਹੋਵੇ ਤਾਂ ਵੀ ਸਾਨੂੰ ਚੇਅਰਸ ਦੀ ਲੋੜ ਪੈਂਦੀ ਹੈ। ਕਿਸੇ ਗਾਰਡਨ ਦੇ ਵਿੱਚ ਬੈਠੇ ਹੋਵੇ ਤਾਂ ਵੀ ਚੇਅਰ ਦੀ ਲੋੜ ਪੈਂਦੀ ਹੈ, ਜਾਂ ਘਰ ਦੇ ਵਿੱਚ ਗੈਸਟ ਆਏ ਹੋਣ, ਉਹਨਾਂ ਨੂੰ ਬਿਠਾਉਣਾ ਹੋਵੇ ਤਾਂ ਵੀ ਸਾਨੂੰ ਚੇਅਰ ਦੀ ਜਾਂ ਸੋਫੇ ਦੀ ਲੋੜ ਪੈਂਦੀ ਹੈ। ਇਸ ਚੀਜ਼ ਨੂੰ ਲੈ ਕੇ ਤੁਸੀਂ ਆ ਸਕਦੇ ਹੋ ਮੁਸਕਾਨ ਫਰਨੀਚਰ ਗੈਲਰੀ ਦੇ, ਜਿੱਥੇ ਕਿ ਬੈੱਡ, ਸੋਫਾ, ਚੇਅਰਸ, ਟੇਬਲ, ਟੈਂਪਲ, ਅਲਮੀਰਾ, ਸ਼ੋ ਸਟੈਂਡ, ਕੱਪਬੋਰਡਸ ਦੇ ਨਾਲ ਨਾਲ ਕੂਲਰ, ਈਵਨ ਕਿ ਹੋਰ ਵੀ ਬਹੁਤ ਸਾਰੇ ਆਈਟਮਸ ਤੁਹਾਨੂੰ ਮਿਲੀਆਂ ਜਾਣਗੀਆਂ, ਉਹ ਵੀ ਅਫੋਰਡੇਬਲ ਪ੍ਰਾਈਸ ਦੇ। ਤੇ ਸੋਚ ਕੇ ਰਹੇ ਹੋ, ਹਿੱਟ ਲਿਖੇ ਨੰਬਰਾਂ 'ਤੇ ਹੁਣੇ ਕਾਲ ਕਰੋ ਅਤੇ ਮੁਸਕਾਨ ਫਰਨੀਚਰ ਗੈਲਰੀ ਦੀ ਕੋਈ ਵੀ ਆਈਟਮ ਆਪਣੇ ਘਰ ਲੈ ਜਾਓ। ਦੇ ਵਿੱਚ ਜਦੋਂ ਗੈਸਟ ਆਉਂਦੇ ਨੇ ਬੜੀ ਸੋਚ ਸਮਝ ਦੇ ਵਿੱਚ ਪੈ ਜਾਂਦੇ ਹੈਗੇ ਆ, ਕਿੱਥੇ ਬਿਠਾਈਏ, ਕੀ ਕਰੀਏ, ਕੋਈ ਅੱਛੀ ਜਿਹੀ ਲੋਕੇਸ਼ਨ, ਅੱਛਾ ਸੋਫਾ ਸੈੱਟ ਹੋਣਾ ਚਾਹੀਦਾ। ਇਸ ਚੀਜ਼ ਨੂੰ ਲੈ ਕੇ ਜੀ ਮੁਸਕਾਨ ਫਰਨੀਚਰ ਗੈਲਰੀ ਨੇ ਸਾਡਾ ਬਹੁਤ ਜ਼ਿਆਦਾ ਧਿਆਨ ਰੱਖਿਆ। ਤੁਹਾਨੂੰ ਮੈਂ ਦੱਸ ਦਾਂ, ਕਿਸੇ ਤਰ੍ਹਾਂ ਦਾ ਵੀ ਕੋਈ ਸੋਫਾ ਲੈਣਾ ਹੋਵੇ ਤੁਸੀਂ ਇੱਥੇ ਆ ਸਕਦੇ ਹੋ, ਜਿਸਦੀ 5 ਸਾਲ ਦੀ ਵਾਰੰਟੀ ਵੀ ਹੈ। ਇੱਕ ਹੋਰ ਚੀਜ਼ ਐਡ ਔਨ ਕਰਨਾ ਚਾਹਾਂਗੀ, ਜੇਕਰ ਤੁਹਾਨੂੰ ਕਿਸੇ ਵੱਖਰੀ ਕਿਸਮ ਦਾ ਕੋਈ ਪਸੰਦ ਆਉਂਦਾ ਕਿ ਮੈਨੂੰ ਉੱਦਾਂ ਦਾ ਸੋਫਾ ਚਾਹੀਦਾ, ਉੱਦਾਂ ਦੀ ਡਿਜ਼ਾਇਨਿੰਗ ਚਾਹੀਦੀ ਹੈ, ਉਹ ਵੀ ਤੁਹਾਨੂੰ ਮੁਸਕਾਨ ਫਰਨੀਚਰ ਗੈਲਰੀ ਵੱਲੋਂ ਤਿਆਰ ਕਰਕੇ ਦਿੱਤਾ ਜਾਵੇਗਾ। ਜੀ ਕਸਟਮਰਸ ਦਾ ਕੀ ਕਹਿਣਾ ਮੁਸਕਾਨ ਫਰਨੀਚਰ ਗੈਲਰੀ ਬਾਰੇ, ਆਓ ਜਾਣਦੇ ਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ? ਭੀਮ ਗਰਦੀ ਜੀ। ਓਕੇ ਭੀਮ ਜੀ, ਕੀ ਲੈਣਾ ਹੈ ਸੀ ਅੱਜ? ਮੈਂ ਬੈੱਡ ਲੈਣਾ ਆਇਆ ਸੀਗਾ ਜੀ। ਕਿਵੇਂ ਦੇ ਲੱਗ ਰਹੇ ਨੇ? ਬੈੱਡ ਬਹੁਤ ਵਧੀਆ ਲੱਗੇ ਜੀ। ਓਕੇ, ਕਿਸ ਓਕੇਸ਼ਨ ਲਈ ਲੈਣ ਆਏ ਹੋ? ਮੈਡਮ ਘਰੇ ਚਾਹੀਦਾ ਸੀ, ਮੈਂ ਵੈਸੇ ਪਹਿਲਾਂ ਇਹਨਾਂ ਕੋਲ ਆਉਣਾ ਰਹਿੰਦਾ ਗਾ, ਅਤੇ ਤਕਰੀਬਨ ਐਕਚੁਲੀ ਇਹਨਾਂ ਕੁਆਲਿਟੀ ਬਹੁਤ ਹੁੰਦੀ ਆ, ਕੁਆਂਟਿਟੀ ਬਹੁਤ ਹੁੰਦੀ, ਪਰ ਆਹ ਬੈੱਡ ਮੈਨੂੰ ਬਹੁਤ ਵਧੀਆ ਲੱਗਿਆ ਜੀ। ਮੈਨੂੰ ਖੁਦ ਨੂੰ ਇਹ ਬੈੱਡ ਬਹੁਤ ਜ਼ਿਆਦਾ ਵਧੀਆ ਲੱਗਿਆ, ਕੁਆਲਿਟੀ ਤੋਂ ਕਿੰਨੇ ਕੁ ਜ਼ਿਆਦਾ ਸੈਟੀਸਫਾਈ ਹੋ? ਕੁਆਲਿਟੀ ਮੈਡਮ ਐਂ ਵੀ ਆਪ ਇੱਥੇ ਤਿਆਰ ਕਰਦੇ ਜੀ, ਤਾਂ ਕਰਕੇ ਹੋਰਾਂ ਦੇ ਵੀ ਗਏ ਆ, ਉਹ ਪਿੱਛੋਂ ਮੰਗਾ ਕੇ ਦਿੰਦੇ ਆ ਜਾਂ ਬਾਜ਼ਾਰ 'ਚੋਂ ਲੈ ਕੇ ਦਿੰਦੇ ਆ। ਇੱਥੇ ਸਾਨੂੰ ਆ ਵੀ ਸਾਡਾ ਮਨਪਸੰਦ ਆ, ਬਾਕੀ ਸਾਡਾ ਮਨ ਟਿਕਦਾ ਵੀ ਇੱਥੇ ਤਿਆਰ ਕਰਦੇ ਆ। ਮੈਨੂਫੈਕਚਰਿੰਗ ਇਹਨਾਂ ਦੀ ਖੁਦ ਹੀ ਹੈ ਜੀ, ਖੁਦ ਹੀ ਹੈ ਜੀ। ਲਓ ਜੀ, ਟੋਟਲੀ ਸੈਟੀਸਫੈਕਸ਼ਨ ਹੈ ਕਸਟਮਰ ਦੀ, ਬਿਕੋਜ਼ ਉਹ ਬਾਰ ਬਾਰ ਮੁਸਕਾਨ ਫਰਨੀਚਰ ਹਾਊਸ ਦੇ ਆਉਂਦੇ ਨੇ। ਉਹਨਾਂ ਦਾ ਕਹਿਣਾ ਕਿ ਮੁਸਕਾਨ ਫਰਨੀਚਰ ਗੈਲਰੀ ਦੇ ਤੁਹਾਨੂੰ ਉਹ ਚੀਜ਼ਾਂ ਮਿਲਦੀਆਂ ਨੇ ਜੋ ਕਿ ਤੁਹਾਨੂੰ ਇੱਥੇ ਰਾਮਪੁਰਾ ਫੂਲ ਦੇ ਵਿੱਚ ਹੋਰ ਕਿਤੇ ਨਹੀਂ ਮਿਲਦੀਆਂ। ਤੁਸੀਂ ਮਾਰੋ ਇੱਕ ਨਜ਼ਰ ਅਤੇ ਸੁਣੋ ਮੈਨੇਜਮੈਂਟ ਟੀਮ ਦਾ ਕੀ ਕਹਿਣਾ ਜੀ ਆਪਣੇ ਫਰਨੀਚਰ ਗੈਲਰੀ ਬਾਰੇ। ਮੇਰਾ ਨਾਮ ਇੰਦਰਪਾਲ, ਮੈਂ ਮੁਸਕਾਨ ਫਰਨੀਚਰ ਗੈਲਰੀ ਦਾ ਪ੍ਰੋਪਰਾਈਟਰ। ਸਾਨੂੰ 3 ਸਾਲ ਹੋ ਗਏ ਕੰਮ ਕਰਦੇ। ਅਸੀਂ ਲੋਕਾਂ ਦੇ ਦਿਲਾਂ ਵਿੱਚ ਇੱਕ ਵੱਖਰੀ ਜਗ੍ਹਾ ਬਣਾਈ ਹੈ। ਅਸੀਂ ਕੁਆਲਿਟੀ ਬੇਸਡ ਕੰਮ ਕਰਦੇ ਹਾਂ, ਕੁਆਲਿਟੀ ਦੇ ਵਿੱਚ ਅਸੀਂ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ, ਇਸ ਕਰਕੇ ਲੋਕ ਸਾਡੇ ਕੋਲ ਵਿਸ਼ਵਾਸ ਨਾਲ ਆਉਂਦੇ ਆ। ਇੱਥੇ ਮੈਨੂਫੈਕਚਰਿੰਗ ਸਾਡੀ ਖੁਦ ਹੀ ਆ, ਹਰ ਤਰ੍ਹਾਂ ਦੀ ਆਈਟਮ ਇੱਥੇ ਅਸੀਂ ਤਿਆਰ ਕਰ ਖੁਦ ਕਰਾਉਂਦੇ ਹਾਂ। ਮੁਸਕਾਨ ਫਰਨੀਚਰ ਗੈਲਰੀ ਤੋਂ ਤੁਹਾਨੂੰ ਹਰ ਤਰ੍ਹਾਂ ਦੀ ਆਈਟਮ ਮਿਲੂਗੀ, ਤੁਸੀਂ ਜਿੱਦਾਂ ਦੀ ਵੀ ਤੁਹਾਡੀ ਜ਼ਰੂਰਤ ਹੈ। ਅਸੀਂ ਮੁਸਕਾਨ ਫਰਨੀਚਰ ਗੈਲਰੀ ਰਾਮਪੁਰਾ ਫੂਲ ਦੇ ਵਿੱਚ ਫਰਨੀਚਰ ਸ਼ੋਰੂਮ 3 ਸਾਲ ਤੋਂ ਖੋਲ੍ਹਿਆ ਹੋਇਆ। ਸਾਡੀ ਏਰੀਏ ਦੇ ਵਿੱਚ ਮੁਸਕਾਨ ਫੀਡ ਦੇ ਕਾਰਨ ਪਹਿਚਾਣ ਬਣੀ ਹੋਈ ਆ, ਉਸ ਕਾਰਨ ਪਿੰਡਾਂ ਦੇ ਵਿੱਚ ਲੋਕਾਂ ਦੇ ਦਿਲਾਂ ਦੇ ਪ੍ਰਭਾਵਿਤ ਕੀਤਾ ਹੋਇਆ।
ਜੋ ਸਾਡੇ ਕੋਲ ਅਸੀਂ ਫਰਨੀਚਰ ਦੇ ਵਿੱਚ 3 ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਨਾਮ ਬਣਾਇਆ। ਜੋ ਕਸਟਮਰ ਆਉਂਦਾ ਹੈਗਾ ਉਹ ਸੈਟਿਸਫਾਈ ਹੋ ਕੇ ਇੱਥੋਂ ਫਰਨੀਚਰ ਲੈ ਕੇ ਜਾ ਰਿਹਾ ਹੈਗਾ। ਸਾਰੀਆਂ ਵਰਕਸ਼ਾਪਾਂ, ਸਾਰੀਆਂ ਫੈਕਟਰੀਆਂ ਸਾਡੀਆਂ ਖੋਦੀਆਂ ਨੇ ਜਿੱਥੇ ਹਰੇਕ ਤਰ੍ਹਾਂ ਦਾ ਫਰਨੀਚਰ ਨੂੰ ਤਿਆਰ ਕੀਤਾ ਜਾਂਦਾ ਅਤੇ ਵਧੀਆ ਕੁਆਲਿਟੀ ਦੇ ਵਿੱਚ ਫਰਨੀਚਰ ਲੋਕਾਂ ਨੂੰ ਦਿੱਤਾ ਜਾਂਦਾ ਹੈਗਾ, ਤਾਂ ਕਿ ਹਰੇਕ ਬੰਦੇ ਦਾ ਮਨ ਖੁਸ਼ ਹੋ ਜੇ, ਦੁਬਾਰਾ ਦੁਬਾਰਾ ਰਿਪੀਟ ਦੇ ਵਿੱਚ ਕਸਟਮਰ ਫਰਨੀਚਰ ਲੈਣ ਵਾਸਤੇ ਆ ਰਿਹਾ ਹੈਗਾ। ਸੋ ਫਰੈਂਡ ਜੀ, ਹੁਣ ਨਵਾਜ਼ਦੇ ਹਾਂ ਜੀ ਰਾਮਪੁਰਾ ਫੂਲ ਦੇ ਇਸ ਫਰਨੀਚਰ ਹਾਊਸ ਨੂੰ ਬੈਸਟ ਅਵਾਰਡ ਦੇ ਨਾਲ, ਅਤੇ ਨਾਲ ਦੀ ਨਾਲ ਮੈਂ ਤੁਹਾਨੂੰ ਦੱਸਦਾ ਜੀ, ਜੇਕਰ ਤੁਸੀਂ ਵੀ ਇਸ ਫਰਨੀਚਰ ਹਾਊਸ ਤੋਂ ਕੁਝ ਪਸੰਦ ਕਰਨਾ, ਫਿਰ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਈਵਨ ਕਿ ਮੁਸਕਾਨ ਫਰਨੀਚਰ ਹਾਊਸ ਨੇ ਆਪਣੀ ਜਿਹੜੀ ਪਹਿਚਾਣ ਹੈ ਮੁਸਕਾਨ ਫੀਡ ਦੇ ਕਾਰਨ ਹੀ ਬਣਾਈ ਹੈ। ਕੀ ਹੈ ਮੁਸਕਾਨ ਫੀਡ? ਅਤੇ ਦੇਖੋ ਇਸ ਐਡ ਦੇ ਵਿੱਚ। ਤੁਸੀਂ ਵੀ ਸਾਰੇ ਮੁਸਕਾਨ ਚੂਰੀ ਵਰਤ ਕੇ ਦੇਖੋ, ਜਿਹਦੇ ਨਾਲ ਦੁੱਧ, ਫੈਟ ਤੇ ਮਿਠਾਸ ਆਉਂਦੀ ਹੈ। ਤੁਸੀਂ ਬਰਨਾਲਾ ਰੋਡ ਰਾਹੀਂ ਗੁਜ਼ਰ ਰਹੇ ਹੋ ਜੀ ਰਾਮਪੁਰਾ ਫੂਲ ਦਾ ਸਫ਼ਰ ਕਰਨ ਤੋਂ ਬਾਅਦ, ਫਿਰ ਤੁਸੀਂ ਮੈਰੀਲੈਂਡ ਰੈਸਟੋਰੈਂਟ ਦਾ ਬ੍ਰੇਕਫਾਸਟ, ਲੰਚ, ਡਿਨਰ ਕਦੇ ਵੀ ਮਿਸ ਨਹੀਂ ਕਰਨਾ, ਬਿਕੋਜ਼ ਬਹੁਤ ਹੀ ਜ਼ਿਆਦਾ ਟੇਸਟੀ ਹੈ। ਟੇਸਟ ਕਰਨਾ ਚਾਹੋਗੇ? ਚਲੋ ਮੇਰੇ ਨਾਲ। ਦਰਸ਼ਕੋ, ਜੇਕਰ ਤੁਸੀਂ ਬੈਂਕਟ ਹਾਲ ਆਉਣਾ ਚਾਹੁੰਦੇ ਹੋ, ਇਹਨਾਂ ਦਾ ਬੈਂਕਟ ਹਾਲ ਬੁੱਕ ਕਰਨਾ ਚਾਹੁੰਦੇ ਹੋ, ਕਿਸੇ ਵੀ ਕਿੱਟੀ ਪਾਰਟੀ ਜਾਂ ਕੋਈ ਵੀ ਓਕੇਜ਼ਨ ਸੈਲੀਬ੍ਰੇਟ ਕਰਨਾ ਚਾਹੁੰਦੇ ਹੋ, ਫਿਰ ਤਾਂ ਤੁਸੀਂ ਮੈਰੀਲੈਂਡ ਆ ਸਕਦੇ ਹੋ। ਮੈਰੀਲੈਂਡ ਰੈਸਟੋਰੈਂਟ ਦੇ ਵਿੱਚ ਕਿਹੋ ਜਿਹਾ ਖਾਣਾ ਮਿਲਦਾ, ਇਹ ਮੈਂ ਤੁਹਾਨੂੰ ਟੇਸਟ ਕਰਕੇ ਦੱਸ ਰਹੀ ਹਾਂ। ਮਸ਼ਰੂਮ ਕੋਪਲੈਕਸ, ਓਕੇ, ਪਨੀਰ ਸੁੱਟੀ ਬੁੱਟੀ, ਓਕੇ, ਸਬਨਮ ਕਮੋਤੀ। ਥੈਂਕ ਯੂ। ਫਰੈਂਡਸ, ਮੈਂ ਥੋੜ੍ਹਾ ਜਿਹਾ ਲੰਚ ਦੇ ਲਈ ਲੇਟ ਹੋ ਰਹੀ ਸੀ, ਸੋ ਮੈਂ ਸਨੈਕਸ ਆਰਡਰ ਕਰ ਲਏ। ਆਈ ਥਿੰਕ ਜਿਹੜੇ ਮੈਂ ਸਨੈਕਸ ਆਰਡਰ ਕੀਤੇ ਨੇ ਬਹੁਤ ਜ਼ਿਆਦਾ ਪਸੰਦ ਆਉਣਗੇ ਮੈਨੂੰ ਟੇਸਟ ਦੇ ਵਿੱਚ, ਬਿਕੋਜ਼ ਮਸ਼ਰੂਮ ਹੈ ਜਿਹੜਾ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਬਟ ਇਹਨਾਂ ਦਾ ਟੇਸਟ ਕਿਹੋ ਜਿਹਾ ਦਿਖਾ ਕੇ ਦੱਸ ਸਕਦੇ ਹਾਂ ਜੀ ਮੈਂ ਤੁਹਾਨੂੰ? ਜਦੋਂ ਕਿ ਪ੍ਰੋਫੈਸ਼ਨਲ ਸ਼ੈਫ ਕੋਈ ਆਪਣੇ ਹੱਥੋਂ ਚੀਜ਼ ਬਣਾਉਂਦਾ ਤਾਂ ਸੀਰੀਅਸਲੀ ਬਹੁਤ ਹੀ ਜ਼ਿਆਦਾ ਯਮੀ ਲੱਗਦੀ ਹੈ। ਇਸਦੇ ਲਈ ਜਿਹੜੇ ਨੇ ਸ਼ਬਨਮ ਦੇ ਮੋਤੀ ਬਣਾਏ ਆ ਬਹੁਤ ਹੀ ਜ਼ਿਆਦਾ ਵਧੀਆ ਨੇ। ਚੀਜ਼ ਦੀ ਆਈਟਮ ਖਾ ਕੇ ਦੱਸਦੀ ਹਾਂ ਜੀ। ਕਈ ਲੋਕਾਂ ਨੂੰ ਫਰੈਂਡਸ ਦਿੱਕਤ ਆਉਂਦੀ ਹੈ ਕਿ ਜਦੋਂ ਅਸੀਂ ਕਿਤੇ ਬਾਹਰ ਜਾਂਦੇ ਹਾਂ ਸਾਨੂੰ ਚੀਜ਼ ਦੀ ਉਹੀ ਸੌਫਟਨੈਸ ਨਹੀਂ ਮਿਲਦੀ, ਸਾਨੂੰ ਘਰ ਵਾਂਗੂ ਖਾਣਾ ਨਹੀਂ ਮਿਲਦਾ। ਬਟ ਮੈਂ ਤੁਹਾਨੂੰ ਦੱਸਦੀ ਹਾਂ, ਮੈਰੀਲੈਂਡ ਰੈਸਟੋਰੈਂਟ 'ਤੇ ਜਦੋਂ ਤੁਸੀਂ ਆਓਗੇ ਬਿਲਕੁਲ ਉਹੀ ਟੇਸਟ ਜਿਹੜਾ ਕਿ ਪ੍ਰੋਫੈਸ਼ਨਲ ਸ਼ੈਫ ਦੇ ਹੱਥਾਂ ਦਾ ਹੁੰਦਾ ਤੁਹਾਨੂੰ ਇੱਥੇ ਪ੍ਰੋਵਾਈਡ ਕਰਵਾਇਆ ਜਾਏਗਾ। ਹਰ ਇੱਕ ਚੀਜ਼ ਨੂੰ ਬੜੇ ਅੱਛੇ ਢੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ, ਗਾਰਨਿਸ਼ ਕੀਤਾ ਗਿਆ, ਡੈਕੋਰੇਟ ਕੀਤਾ ਗਿਆ, ਔਰ ਇਹ ਕਿਸੇ ਪ੍ਰੋਫੈਸ਼ਨਲ ਸ਼ੈਫ ਦਾ ਹੀ ਕੰਮ ਹੈ। ਛੋਟੀ ਜਿਹੀ ਗੱਲਬਾਤ ਜੀ ਇੱਥੋਂ ਦੇ ਕਸਟਮਰਸ ਦੇ ਨਾਲ ਕਿ ਉਹਨਾਂ ਨੂੰ ਇੱਥੋਂ ਦਾ ਖਾਣਾ ਕਿਹੋ ਜਿਹਾ ਲੱਗਿਆ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੁਹਾਡਾ ਨਾਮ? ਮੇਰਾ ਨਾਮ ਹਰਪ੍ਰੀਤ ਹੈ। ਹਰਪ੍ਰੀਤ ਜੀ, ਤੁਸੀਂ ਦੇਖ ਰਹੇ ਸੀ, ਮੈਂ ਦੇਖਿਆ ਜਿਵੇਂ ਕਿ ਤੁਸੀਂ ਵੀ ਆਪਣਾ ਖਾਣਾ ਇੰਜੋਏ ਕਰ ਰਹੇ ਸੀ, ਕੀ ਟਰਾਈ ਕੀਤਾ ਜਿੱਥੇ? ਕਿਹੋ ਜਿਹਾ ਲੱਗਦਾ ਮੈਰੀਲੈਂਡ ਦਾ ਖਾਣਾ? ਬਹੁਤ ਵਧੀਆ, ਘਰ ਨਾਲੋਂ ਬਹੁਤ ਜ਼ਿਆਦਾ ਵਧੀਆ ਲੱਗਦਾ। ਓਕੇ, ਹੈਲਦੀ ਫੂਡ ਲੱਗਦਾ ਕਿ ਜਦੋਂ ਵੀ ਟੇਸਟ ਕਰਦੇ ਹੋ ਫਰੈਸ਼ਨੈਸ ਵਾਲੀ ਫੀਲਿੰਗ ਆਉਂਦੀ ਹੈ? ਹਾਂਜੀ ਹਾਂਜੀ, ਬਿਲਕੁਲ, ਬਹੁਤ ਵਧੀਆ। ਅੱਜ ਕੀ ਸਪੈਸ਼ਲ ਡੇ ਸੀ ਜਿਹੜਾ ਤੁਸੀਂ ਸੈਲੀਬ੍ਰੇਟ ਕਰਨਾ ਹੈ? ਅਸੀਂ ਵੈਸੇ ਇੱਕ ਪਾਰਟੀ ਸੀ ਸਾਡੀ, ਉਸ ਪਾਰਟੀ ਦੇ ਸੰਬੰਧ ਵਿੱਚ ਆਏ ਸੀਗੇ। ਤੁਸੀਂ ਸਾਰੇ ਸਟਾਫ ਮੈਂਬਰਸ? ਹਾਂਜੀ ਹਾਂਜੀ, ਸਟਾਫ ਮੈਂਬਰ। ਲੋ ਜੀ, ਜਿਸ ਤਰ੍ਹਾਂ ਦੀ ਮਰਜ਼ੀ ਪਾਰਟੀ ਹੋਵੇ, ਚਾਹੇ ਕੋਈ ਛੋਟੀ ਪਾਰਟੀ ਤੁਸੀਂ ਸੈਲੀਬ੍ਰੇਟ ਕਰਨੀ ਹੋਵੇ, ਆਪਣੀ ਫੈਮਿਲੀ ਦੇ ਨਾਲ ਆਉਣਾ ਹੋਵੇ, ਫਰੈਂਡਸ ਦੇ ਨਾਲ ਆਉਣਾ ਹੋਵੇ, ਜਾਂ ਫਿਰ ਇੱਥੋਂ ਦਾ ਬੈਂਕਟ ਹਾਲ ਜਾਂ ਲਾਨ ਬੁੱਕ ਕਰਨਾ ਹੋਵੇ, ਮੈਰੀਲੈਂਡ ਤੁਹਾਡੇ ਲਈ ਬੈਸਟ ਆਪਸ਼ਨ ਹੈ, ਬਿਕੋਜ਼ ਇਹਨਾਂ ਦੀ ਕੇਟਰਿੰਗ, ਇਹਨਾਂ ਦੀ ਰੈਸਟੋਰੈਂਟ ਸਰਵਿਸਿਸ ਬਹੁਤ ਹੀ ਜ਼ਿਆਦਾ ਬਿਹਤਰੀਨ ਨੇ। ਕਿ ਆਂਟੀ ਜੀ, ਕੀ ਖਾਣਾ ਅੱਜ ਟਰਾਈ ਕੀ ਕਰ ਰਹੇ ਹੋ? ਨਜ਼ਦੀਕ
ਇਸ ਕਰਕੇ ਸਾਨੂੰ ਦੂਰ ਜਾਣਾ ਪਸੰਦ ਨਹੀਂ ਹੈ। ਲੇਡੀਜ਼ ਨੂੰ ਕਿਟੀਜ਼ ਪਾਰਟੀ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਹੈ ਜਾਂ ਕੋਈ ਵੀ ਓਕੇਸ਼ਨ ਹੁੰਦੀ ਹੈ ਜਿਹਨੂੰ ਸੈਲੀਬ੍ਰੇਟ ਕਰਨਾ ਪੈਂਦਾ, ਕਈ ਵਾਰੀ ਇੱਧਰ ਉੱਧਰ ਦਿਖਣਾ ਪੈਂਦਾ ਕਿ ਸਾਨੂੰ ਖਾਣਾ ਨਹੀਂ ਪਸੰਦ ਆਉਂਦਾ ਕਿਸੇ ਰੈਸਟੋਰੈਂਟ ਦਾ, ਇੱਥੇ ਉਹ ਵੀ ਹੱਲ ਕੀਤਾ ਗਿਆ। ਤੁਹਾਡੇ ਪਾਰਟੀਜ਼ ਦਾ ਅਰੇਂਜਮੈਂਟ ਵੀ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਜੀ, ਅਸੀਂ ਤਾਂ ਕਿਟੀਜ਼ ਵੀ ਇੱਥੇ ਆ ਕੇ ਕਰਦੇ ਹਾਂ। ਲਾਸਟ ਈਅਰ ਅਸੀਂ ਮਤਲਬ ਜੋ ਤੀਆਂ ਦਾ ਫੰਕਸ਼ਨ ਕੀਤਾ ਉਹ ਵੀ ਅਸੀਂ ਇੱਥੇ ਆ ਕੇ ਸੈਲੀਬ੍ਰੇਟ ਕੀਤਾ। ਟੋਟਲੀ ਸੈਟੀਸਫੈਕਸ਼ਨ ਹੈਗੀ ਇੱਥੋਂ ਦੀ? ਜੀ ਬਿਲਕੁਲ, ਬਹੁਤ ਅੱਛਾ ਲੱਗਦਾ। ਥੈਂਕ ਯੂ ਮੈਮ। ਅਸੀਂ ਫੈਮਿਲੀ ਦੇ ਵਿੱਚ ਚਾਹੁੰਦੇ ਹਾਂ ਜ਼ਿਆਦਾ ਮਸਾਲੇ ਨਾ ਹੋਣ, ਜੋ ਅਸੀਂ ਮਤਲਬ ਜਿਵੇਂ ਚਾਹੁੰਦੇ ਹਾਂ ਉਸ ਤਰ੍ਹਾਂ ਦਾ ਸਾਨੂੰ ਖਾਣਾ ਮਿਲ ਗਿਆ। ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਨਾ ਟੀਨੀਜ਼ ਬਹੁਤ ਜ਼ਿਆਦਾ ਸੁਪਰ ਸਪੀਸ਼ੀਅਸ ਹੁੰਦਾ ਖਾਣੇ ਨੂੰ ਲੈ ਕੇ, ਨਹੀਂ ਜੀ ਮਾਮਾ ਇੱਦਾਂ ਦਾ ਟੇਸਟ ਹੋਣਾ ਚਾਹੀਦਾ, ਤੁਹਾਨੂੰ ਚੰਗੀ ਤਰ੍ਹਾਂ ਬਣਾਉਣਾ ਨਹੀਂ ਆਉਂਦਾ। ਬਟ ਰੈਸਟੋਰੈਂਟ ਦੇ ਸ਼ੈਫਸ ਬਾਰੇ ਕੀ ਕਹਿਣਾ ਚਾਹੋਗੇ? ਇੱਥੋਂ ਦੇ ਸਪੈਸ਼ਲੀ ਇੱਥੋਂ ਦੇ ਸ਼ੈਫਸ ਬਾਰੇ ਕਹੂੰਗੀ ਕਿ ਬਹੁਤ ਹੀ ਅੱਛਾ ਖਾਣਾ ਹੈ, ਬਹੁਤ ਹੀ ਯਮੀ ਫੂਡ ਹੈ, ਅਤੇ ਸਪੈਸ਼ਲੀ ਇੱਥੋਂ ਦਾ ਸਟਾਫ ਬਹੁਤ ਕੋਆਪਰੇਟਿਵ ਹੈ ਕਿ ਜਿੱਦਾਂ ਦਾ ਆਪਾਂ ਨੂੰ ਟੇਸਟ ਚਾਹੀਦਾ, ਸਪੈਸ਼ਲੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਟੀਨੇਜਰਸ ਨੂੰ ਬਹੁਤ ਹੁੰਦਾ, ਆਪਾਂ ਨੂੰ ਉੱਦਾਂ ਦਾ ਟੇਸਟ ਮਿਲਦਾ, ਸਪਾਈਸੀ, ਸੌਸ, ਸੋਲਟੀ, ਬਹੁਤ ਹੀ ਅੱਛਾ ਖਾਣਾ ਹੈ। ਕਿਉਂਕਿ ਮੈਰੀਲੈਂਡ ਦੇ ਬਿਹਤਰੀਨ ਬੈਂਕਟ ਹਾਲ ਦੇ ਵਿੱਚ ਜਿੱਥੇ ਤੁਸੀਂ ਆਪਣੀ ਹਰੇਕ ਓਕੇਸ਼ਨ ਸੈਲੀਬ੍ਰੇਟ ਕਰ ਰਹੇ ਹੋ ਖੁਸ਼ੀ ਦੀ, ਉੱਥੇ ਮੈਂ ਤੁਹਾਨੂੰ ਦੱਸਦਾ ਜੀ 150 ਦੇ ਕਰੀਬ ਆਪਣੇ ਫਰੈਂਡਸ ਅਤੇ ਰਿਲੇਟਿਵਸ ਨੂੰ ਤੁਸੀਂ ਇੱਥੇ ਲੈ ਕੇ ਆ ਸਕਦੇ ਹੋ। ਮੈਰੀਲੈਂਡ ਦੇ ਇਸ ਬੈਂਕਟ ਹਾਲ ਦੀ ਕੈਟਰਿੰਗ ਵੀ ਆਪਣੀ ਹੈ, ਯਾਨੀ ਕਿ ਉਹੀ ਰੈਸਟੋਰੈਂਟ ਦਾ ਟੇਸਟ ਤੁਹਾਨੂੰ ਬੈਂਕਟ ਹਾਲ ਦੇ ਵਿੱਚ ਵੀ ਪ੍ਰੋਵਾਈਡ ਕਰਵਾਇਆ ਜਾਏਗਾ। ਬਟ ਜੇਕਰ ਸਰਦੀਆਂ ਹੈ, ਤੁਸੀਂ ਟੈਨਸ਼ਨ ਦੇ ਵਿੱਚ ਹੋ ਕਿ ਨਹੀਂ ਅਸੀਂ ਘੁੱਟਣ ਦੇ ਵਿੱਚ ਨਹੀਂ ਰਹਿਣਾ, ਅਸੀਂ ਸੈਲੀਬ੍ਰੇਸ਼ਨ ਕਰਨੀ ਹੈ ਕਿਸੇ ਓਪਨ ਮਾਹੌਲ ਦੇ ਵਿੱਚ, ਇਸ ਦੇ ਲਈ ਤੁਹਾਨੂੰ ਮੈਰੀਲੈਂਡ ਇੱਕ ਬਿਹਤਰੀਨ ਓਪਨ ਲਾਨ ਵੀ ਪ੍ਰੋਵਾਈਡ ਕਰਵਾ ਰਿਹਾ। ਮੈਰੀਲੈਂਡ ਦੇ ਵਿੱਚ ਜਿੱਥੇ ਤੁਹਾਨੂੰ ਹਰੇਕ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕਰਵਾਈ ਗਈ ਆ, ਉੱਥੇ ਬਿਹਤਰੀਨ ਰੂਮਸ ਵੀ ਦਿੱਤੇ ਗਏ ਨੇ ਜਿੱਥੇ ਤੁਸੀਂ ਫ੍ਰੀ ਵਾਈਫਾਈ, ਗਰਮੀਆਂ ਦੇ ਵਿੱਚ ਏਸੀ ਅਤੇ ਸਰਦੀਆਂ ਵਿੱਚ ਗਰਮ ਪਾਣੀ ਦਾ ਆਨੰਦ ਮਾਣ ਸਕਦੇ ਹੋ। ਨਾਲ ਦੀ ਨਾਲ ਜੀ ਹਰੇਕ ਫੈਸਿਲਿਟੀ ਜਿਹੜੀ ਕਿ ਸਾਨੂੰ ਇੱਕ ਰੂਮ ਦੇ ਵਿੱਚ ਚਾਹੀਦੀ ਹੁੰਦੀ ਹੈ, ਟੀ ਵੀ, ਰੈਫਰੀਜਰੇਟਰ, ਅਤੇ ਨਾਲ ਦੀ ਨਾਲ ਇੱਕ ਬਿਹਤਰੀਨ ਫੂਡ ਅਤੇ ਬਿਹਤਰੀਨ ਪ੍ਰੋਫੈਸ਼ਨਲ ਸਟਾਫ, ਸ਼ੈਫ ਦੇ ਹੱਥੋਂ ਬਣਿਆ ਹੋਇਆ ਖਾਣਾ, ਉਹ ਵੀ ਤੁਹਾਨੂੰ ਰੂਮ ਦੇ ਵਿੱਚ ਪ੍ਰੋਵਾਈਡ ਕਰਵਾਇਆ ਜਾਏਗਾ। ਸਟੂਡੈਂਟਸ, ਮੈਰੀਲੈਂਡ ਰੈਸਟੋਰੈਂਟ ਦੇ ਜੀ ਬ੍ਰਿਜਪਾਲ ਸਿੰਘ ਮੈਨੇਜਿੰਗ ਡਾਇਰੈਕਟਰ ਨਾਲ ਮੈਂ ਜੁੜਨ ਲੱਗੀ ਹਾਂ ਜੀ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਸਰ ਇਹ ਦੱਸੋ ਕਿ ਮੈਰੀਲੈਂਡ ਰੈਸਟੋਰੈਂਟ ਕਦੋਂ ਸਟਾਰਟ ਕੀਤਾ ਗਿਆ ਸੀ ਅਤੇ ਕੀ ਮੋਟਿਵਸ ਉਸ ਦੇ ਪਿੱਛੇ? ਮੈਡਮ, ਮਈ 2017 ਨੂੰ 12-6 ਦੀ ਓਪਨਿੰਗ ਹੋਈ ਸੀ। ਮੰਡੀ ਦੀ ਰਿਕੁਆਇਰਮੈਂਟ ਦੇ ਮੁਤਾਬਕ ਸਾਨੂੰ ਲੋੜ ਮਹਿਸੂਸ ਹੋਈ, ਅਸੀਂ ਇਹ ਰੈਸਟੋਰੈਂਟ ਖੋਲ੍ਹਿਆ ਅਤੇ ਇੱਥੇ ਹਾਲ, ਗੇਅਰ ਬਾਰ, ਰੂਮਸ ਔਰ ਲੌਨ, ਇਹਦੀ ਅਸੀਂ ਫੈਸਿਲਿਟੀ ਲੋਕਾਂ ਨੂੰ ਦੇ ਰਹੇ ਹਾਂ। ਸਾਨੂੰ ਵਧੀਆ ਲੋਕਾਂ ਵੱਲੋਂ ਵਧੀਆ ਰਿਸਪੋਂਸ ਮਿਲ ਰਿਹਾ। ਅਤੇ ਜੇ ਮੈਂ ਇੱਥੋਂ ਦੇ ਲੋਕਾਂ ਨੂੰ ਗੱਲ ਕਰਾਂ ਤਾਂ ਲੋਕਾਂ ਦੀ ਕੋਈ ਖਾਸ ਡਿਮਾਂਡ ਵੀ ਹੈ ਜੀ ਮੈਰੀਲੈਂਡ ਰੈਸਟੋਰੈਂਟ ਨੂੰ ਲੈ ਕੇ? ਨਹੀਂ ਮੈਡਮ, ਫੂਡ ਦਾ ਤਾਂ ਇਹ ਹੈ ਵੀ ਉਹਨਾਂ ਨੂੰ ਇੱਥੇ ਫੈਮਿਲੀ ਮਾਹੌਲ ਮਿਲਦਾ, ਨੇੜੇ ਮੰਡੀ ਦੇ ਨਜ਼ਦੀਕ ਹੈ, ਫੈਮਿਲੀ ਨੂੰ ਆਉਣਾ ਮਤਲਬ ਕਿ ਸਿਕਿਓਰ ਹੈ ਫੈਮਿਲੀ। ਇਸ ਤਰ੍ਹਾਂ ਹੀ ਸਾਨੂੰ ਜਿਹੜਾ ਹੈ ਰੂਮਜ ਵਗੈਰਾ ਦੀ ਵੀ ਹੈ ਫੈਸਿਲਿਟੀ, ਹੋਰ ਹੈ ਨਹੀਂ ਕਿਤੇ। ਸੋ ਸਰ, ਇੱਕ ਰੈਸਟੋਰੈਂਟ ਜਿਸ ਦੇ ਉੱਪਰ ਖੜਾ ਹੁੰਦਾ ਜੀ ਉਹ ਹੁੰਦਾ ਫੂਡ, ਸ਼ੈਫ ਉਸਦੇ ਪਿੱਲਰ ਹੁੰਦੇ ਆ, ਤੁਹਾਡੇ ਸ਼ੈਫਸ ਕਿੱਥੋਂ ਦੀ ਅਰੇਂਜ ਕੀਤੇ ਗਏ ਨੇ? ਮੈਡਮ, ਉੱਤਰਾਖੰਡ ਤੋਂ ਆਪਣੀ ਸੀ ਅਰੇਂਜ ਕੀਤੇ ਆ, ਗੜਵਾਲ ਦੀ ਸਾਡਾ ਸਟਾਫ ਆ ਸਾਰਾ, ਬਹੁਤ ਵਧੀਆ, ਸ਼ੁਰੂ ਤੋਂ ਹੀ ਓਪਨਿੰਗ ਵੇਲੇ ਦਾ ਹੀ ਸਾਡਾ ਸਟਾਫ ਚੱਲੇ ਆ ਰਿਹਾ। ਲੋ ਜੀ ਦਰਸ਼ਕੋ, ਜੇਕਰ ਤੁਸੀਂ ਵੀ ਮੈਰੀਲੈਂਡ ਰੈਸਟੋਰੈਂਟ ਦੇ ਵਿੱਚ ਆਪਣਾ ਸਮਾਂ ਬਤੀਤ ਕਰਨਾ ਚਾਹੁੰਦੇ ਹੋ, ਬ੍ਰੇਕਫਾਸਟ, ਲੰਚ ਜਾਂ ਡਿਨਰ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਓਕੇਸ਼ਨ ਹੈ ਜਿਹੜੀ ਕਿੱਥੇ ਆ ਕੇ ਸੈਲੀਬ੍ਰੇਟ ਕਰਨਾ ਚਾਹੁੰਦੇ ਹੋ, ਫਿਰ ਜੀ ਮਿਸ ਨਹੀਂ ਕਰ ਸਕਦੇ, ਬਿਕੋਜ਼ ਟਾਈਮ ਟੂ ਟਾਈਮ ਇਹਨਾਂ ਵੱਲੋਂ ਬੜੇ ਅੱਛੇ ਆਫਰਸ ਵੀ ਦਿੱਤੇ ਜਾਂਦੇ ਨੇ ਆਪਣੇ ਜਿਹੜੇ ਕਿ ਕਸਟਮਰ ਨੂੰ ਖੁਸ਼ ਕਰਨ ਦੇ ਲਈ। ਹੇਠ ਲਿਖੇ ਨੰਬਰਾਂ 'ਤੇ ਹੁਣੇ ਕਾਲ ਕਰ ਸਕਦੇ ਹੋ ਅਤੇ ਮੈਰੀਲੈਂਡ ਰੈਸਟੋਰੈਂਟ ਦੇ ਵਿੱਚ ਆ ਕੇ ਖੂਬਸੂਰਤ ਪਲ ਆਪਣੀ ਫੈਮਿਲੀ ਦੇ ਨਾਲ, ਰਿਲੇਟਿਵਸ ਦੇ ਨਾਲ, ਫਰੈਂਡਸ ਦੇ ਨਾਲ ਜੀ ਤੁਸੀਂ ਬਿਤਾ ਸਕਦੇ ਹੋ। ਨਾਲ ਦੀ ਨਾਲ ਜੀ ਮੈਂ ਸਨਮਾਨਿਤ ਕਰਨ ਲੱਗੀ ਇਹਨਾਂ ਨੂੰ ਸੈਰ ਪੰਜਾਬ ਦੇ ਬੈਸਟ ਅਵਾਰਡ ਦੇ ਨਾਲ। ਸਟੂਡੈਂਟਸ, ਰਾਮਪੁਰਾ ਫੁੱਲ ਦਾ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਆਪਣੀ ਫੀਡਬੈਕ ਦਿੰਦੇ ਰਿਹਾ ਕਰੋ ਜੀ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਰਾਮਪੁਰਾ ਫੁੱਲ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈ ਜੀ, ਐਜੂਕੇਸ਼ਨ ਨੂੰ ਲੈ ਕੇ ਵੀ ਬਹੁਤ ਕੁਝ ਖਾਸ ਵੇਖਣ ਨੂੰ ਮਿਲਿਆ। ਜੇਕਰ ਤੁਸੀਂ ਇੱਥੇ ਆਪਣਾ ਲੰਚ, ਬ੍ਰੇਕਫਾਸਟ ਜਾਂ ਡਿਨਰ ਵੀ ਟਰਾਈ ਕਰਨਾ ਚਾਹੁੰਦੇ ਫਿਰ ਤੁਹਾਨੂੰ ਮੈਰੀਲੈਂਡ ਜ਼ਰੂਰ ਆਉਣਾ ਚਾਹੀਦਾ। ਬਟ ਫੈਸ਼ਨ ਦੇ ਮਾਮਲੇ 'ਚ ਵੀ ਕਿਤੋਂ ਘੱਟ ਨਹੀਂ ਜੀ, ਅਪ ਟੂ ਗ੍ਰੇਡ ਇਹਨਾਂ ਦੇ ਕੋਲ ਹੁਣ ਫਰਨੀਚਰ ਵੀ ਆ ਗਿਆ। ਨਾਲ ਦੀ ਨਾਲ ਜੀ ਨੈਕਸਟ ਸਿਟੀ ਦੇ ਨਾਲ ਨਵਾਂ ਪ੍ਰੋਗਰਾਮ ਹੈ ਕਿ ਪ੍ਰਿੰਕਾ ਫਿਰ ਤੋਂ ਹਾਜ਼ਰ ਹੋਵਾਂਗੇ। ਟਿਲ ਦੈਨ ਬਾਏ ਬਾਏ, ਟੇਕ ਕੇਅਰ।